ਅੱਜ ਸਾਡਾ ਸ਼ਹਿਰ ਇੱਕ ਨੰਬਰ ਤੋਂ ਸਫਾਈ ਦੇ ਵਿੱਚ 20ਵੇਂ ਨੰਬਰ 'ਤੇ ਗਿਰ ਗਿਆ। ਸਮਾਰਟ ਸਿਟੀਜ਼ ਦਾ ਜਿਹੜਾ ਇਹਨਾਂ ਨੇ 100 ਸ਼ਹਿਰ ਚੁਣੇ ਸਨ ਉਹ 67ਵੇਂ ਨੰਬਰ 'ਤੇ ਪੈ ਗਿਆ। ਜੋ ਹਾਲਤ ਪਿਛਲੇ 5 ਸਾਲਾਂ ਦੇ ਵਿੱਚ ਕੀਤਾ ਉਹ 15-20 ਸਾਲ ਪਿੱਛੇ ਸੁੱਟ ਦਿੱਤਾ। ਪੰਜਾਬ ਯੂਨੀਵਰਸਿਟੀ ਨੂੰ ਬਿਲਕੁਲ ਭੁੱਖਾ ਮਾਰ ਦਿੱਤਾ ਇਸ ਸਰਕਾਰ ਨੇ। ਹਰ ਸਾਲ ਜਿਹਨੇ ਪੈਸੇ ਦਾ ਸਾਡਾ ਐਲੋਕੇਸ਼ਨ ਹੁੰਦਾ ਉਹ ਘਟਾਈ ਜਾਂਦੇ ਨੇ। ਚੰਡੀਗੜ੍ਹ ਤੋਂ ਕਾਂਗਰਸ ਦੇ ਉਮੀਦਵਾਰ ਪਵਨ ਕੁਮਾਰ ਬਾਂਸਲ ਵੱਲੋਂ ਜਗ੍ਹਾ ਜਗ੍ਹਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸਾਡੇ ਨਾਲ ਪਵਨ ਕੁਮਾਰ ਬਾਂਸਲ ਮੌਜੂਦ ਨੇ। ਸਰ, ਇਸ ਵਾਰ ਕਾਂਗਰਸ ਕਿਹਨਾਂ ਮੁੱਦਿਆਂ 'ਤੇ ਚੋਣ? ਚੰਡੀਗੜ੍ਹ ਪਿਛਲੇ 5 ਸਾਲਾਂ ਦੇ ਵਿੱਚ ਪੂਰਾ ਇੱਕ ਅਣਦੇਖੀ ਦਾ ਸ਼ਿਕਾਰ ਬਣਿਆ ਰਿਹਾ ਹੈ। ਇਸੇ ਕਿਸੇ ਚੀਜ਼ ਦਾ ਸ਼੍ਰੀਮਤੀ ਕਿਰਨ ਖੇਰ ਵੱਲੋਂ ਧਿਆਨ ਨਹੀਂ ਦਿੱਤਾ ਗਿਆ, ਬਲਕਿ ਇਸ ਤਰ੍ਹਾਂ ਦਾ ਲੱਗਦਾ ਹੈ ਕਿ ਜਿਵੇਂ ਸ਼ਹਿਰ ਦੇ ਬਾਰੇ ਕੋਈ ਨੌਲੇਜ, ਕੋਈ ਇਨਫੋਰਮੇਸ਼ਨ, ਕੋਈ ਸਮਝ ਹੀ ਨਹੀਂ ਹੈ। ਅਗਰ ਮੈਂ ਉਹ ਸ਼ਬਦ ਵੀ ਇਸਤੇਮਾਲ ਕਹਾਂ, ਕਹਿੰਦੇ ਕੀ ਨੇ ਅਤੇ ਉਸਦੇ ਉਲਟ ਹੋ ਕੁਛ ਹੋ ਰਿਹਾ ਹੁੰਦਾ। ਅੱਜ ਸਾਡਾ ਸ਼ਹਿਰ ਇੱਕ ਨੰਬਰ ਤੋਂ ਸਫਾਈ ਦੇ ਵਿੱਚ 20ਵੇਂ ਨੰਬਰ 'ਤੇ ਗਿਰ ਗਿਆ। ਸਮਾਰਟ ਸਿਟੀਜ਼ ਦਾ ਜਿਹੜਾ ਇਹਨਾਂ ਨੇ 100 ਸ਼ਹਿਰ ਚੁਣੇ ਸਨ ਉਹ 67ਵੇਂ ਨੰਬਰ 'ਤੇ ਪੈ ਗਿਆ। ਇੱਥੇ ਕਾਨੂੰਨ ਵਿਵਸਥਾ ਕਿੰਨੀ ਬੁਰੀ ਵਿਗੜ ਗਈ ਹੈ। ਔਰਤਾਂ ਦੇ ਖਿਲਾਫ਼, ਮਹਿਲਾਵਾਂ ਦੇ ਖਿਲਾਫ਼, ਲੜਕੀਆਂ ਦੇ ਖਿਲਾਫ਼ ਅੱਤਿਆਚਾਰ ਵਧਿਆ ਹੈ, ਉਹਦੇ ਉਹਨਾਂ ਦੇ ਖਿਲਾਫ਼ ਅਪਰਾਧ ਵਧਿਆ। ਇੱਥੋਂ ਤੱਕ ਕਿ ਬਲਾਤਕਾਰ ਦੇ ਕੇਸ ਨੇ, ਛੀਨਾ ਛਪਟੀ ਦੇ ਕੇਸਾਂ ਦਾ ਤਾਂ ਕੋਈ ਹਿਸਾਬ ਹੀ ਨਹੀਂ। ਸਾਡੇ ਟ੍ਰੈਫਿਕ ਦਾ ਇੰਨਾ ਮਾੜਾ ਹਾਲ ਹੋ ਗਿਆ, ਉਹਦੇ ਬਾਰੇ ਕੋਈ ਸੋਚ ਹੀ ਨਹੀਂ, ਕੋਈ ਸਮਝ ਹੀ ਨਹੀਂ ਕਿਸੇ ਤਰ੍ਹਾਂ ਦੀ। ਇੱਕ ਮੈਟਰੋ ਦਾ ਮੈਂ ਚਲਾਇਆ ਸੀ ਪ੍ਰੋਜੈਕਟ, ਉਹਨੂੰ ਰੱਦ ਕਰ ਦਿੱਤਾ ਤਕਰੀਬਨ। ਉਹਨੂੰ ਉਪਚਾਰਿਕ ਤੌਰ 'ਤੇ ਰੱਦ ਨਹੀਂ ਕੀਤਾ, ਵੈਸੇ ਰੱਦ ਵਰਗਾ ਕੰਮ ਕਰ ਦਿੱਤਾ, ਕਿਉਂਕਿ ਮੋਨੋਰੇਲ ਕਰੀ ਜਾਂਦੇ ਨੇ। ਬੱਸ ਸਟੈਂਡ ਢਾਹਤੇ ਸਨ, ਹਾਲੇ ਤੱਕ ਬਣਾਏ ਨਹੀਂ। ਮਿਨੀ ਬੱਸਾਂ ਕਰਦੇ ਰਹੇ ਨੇ, ਉਹ ਚਲਾ ਨਹੀਂ ਪਾਏ। ਹੁਣ ਉੱਥੇ ਗਡਕਰੀ ਜੀ ਆ ਕੇ ਕੇਂਦਰ ਤੋਂ ਮੰਤਰੀ ਕਹਿ ਗਏ ਅਸੀਂ ਇੱਥੇ ਰੋਪਵੇ ਚਲਾ ਦਿਆਂਗੇ। ਸ਼ਹਿਰ ਦੇ ਵਿੱਚ ਰੋਪਵੇ ਹੁੰਦਾ ਹੈ, ਪਤਾ ਹੀ ਨਹੀਂ ਕਿਹੜੀ ਚੀਜ਼ ਕੀ ਕਰਨੀ ਹੈ। ਸ਼ਹਿਰ ਦੇ ਬਾਰੇ ਜਿਵੇਂ ਕਿਸੇ ਤਰ੍ਹਾਂ ਦੀ ਸਮਝ ਨਹੀਂ ਹੁੰਦੀ। ਇਹ ਹਾਲਾਤ ਕਰਕੇ ਸ਼ਹਿਰ ਦਾ ਜੋ ਹਾਲਤ ਪਿਛਲੇ 5 ਸਾਲਾਂ ਦੇ ਵਿੱਚ ਕੀਤਾ ਉਹ 15-20 ਸਾਲ ਪਿੱਛੇ ਸੁੱਟ ਦਿੱਤਾ। ਇਸ ਤਰ੍ਹਾਂ ਦਾ ਸ਼ਹਿਰ ਦੀ ਹਾਲਤ ਹੋਈ ਹੈ। ਸ਼ਹਿਰ ਦੇ ਨਾਲ ਵਿਕਾਸ ਰੱਖਣ ਦੇ ਸਾਰੇ ਮੁੱਦੇ, ਕੇਂਦਰ ਤੋਂ ਵਾਜਬ ਸਾਡਾ ਢੁਕਵਾਂ ਫੰਡ ਲੈਣਾ, ਜਿਹਦੇ ਕਰਕੇ ਸੜਕਾਂ ਬਣਨੀਆਂ ਨੇ, ਸਕੂਲਾਂ ਦੇ ਵਿੱਚ ਅਧਿਆਪਕ ਰੱਖਣੇ ਨੇ, ਸਕੂਲਾਂ ਨੂੰ ਅਪਗ੍ਰੇਡ ਕਰਨਾ ਹੈ, ਹਸਪਤਾਲਾਂ ਦੇ ਵਿੱਚ ਕੰਮ ਕਰਨਾ ਹੈ, ਹਸਪਤਾਲਾਂ 'ਚ ਡਾਕਟਰ ਚਾਹੀਦੇ ਨੇ, ਕਿਸੇ ਤਰ੍ਹਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਇਹ ਸਾਰੇ ਮੁੱਦੇ, ਸਾਡੇ ਚੰਡੀਗੜ੍ਹ ਦੇ ਵਿਕਾਸ ਦਾ ਹਰ ਮੁੱਦਾ ਅੱਜ ਦੇ ਚੁਣਾਵ ਦੇ ਵਿੱਚ ਮੁੱਦਾ, ਉਹ ਇਹਨਾਂ ਤੋਂ ਭੱਜ ਰਹੇ ਨੇ। ਕਾਂਗਰਸ ਵੱਲੋਂ ਕਿੰਨਾਂ ਮੁੱਦਿਆਂ 'ਤੇ ਚੋਣ ਲੜੀ ਜਾ ਰਹੀ ਹੈ ਇਸ ਵਾਰ? ਉਹੀ ਮੈਂ ਦੱਸ ਰਿਹਾ ਨਾ, ਇਹ ਮੈਂ ਉਹੀ ਮੁੱਦਿਆਂ ਦਾ ਜ਼ਿਕਰ ਕੀਤਾ ਕਿ ਇਹ ਮੁੱਦਿਆਂ 'ਤੇ, ਵਿਕਾਸ ਦੇ ਮੁੱਦਿਆਂ 'ਤੇ ਹੀ ਅਸੀਂ ਚੁਣਾਵ ਲੜ ਰਹੇ ਹਾਂ। ਚੰਡੀਗੜ੍ਹ 'ਚ ਪੰਜਾਬੀ ਨੂੰ ਬਣਦਾ ਮਾਣ ਸਤਿਕਾਰ ਦਿਵਾਉਣ ਲਈ ਤੁਸੀਂ ਗੱਲ ਕਹੀ ਸੀ, ਉਹਦੇ ਲਈ ਤੁਸੀਂ ਕੀ ਕਰੋਗੇ? ਵਚਨਬੱਧ ਹਾਂ, ਬਿਲਕੁਲ। ਮੈਂ ਕਿਹਾ ਹੈ ਕਿ ਬਹੁਤ ਸਮੇਂ ਹੋ ਗਿਆ, ਹੁਣ ਪੰਜਾਬੀ ਸਾਡੀ ਮਾਤਰ ਭਾਸ਼ਾ ਜਿਹੜੀ ਹੈ, ਮਾਂ ਬੋਲੀ ਬਹੁਤ ਜ਼ਿਆਦਾ ਲੋਕਾਂ ਦੀ, ਇਹ ਵੀ ਸਾਡੀ ਇੱਥੇ ਇੱਕ ਜਿਹੜੀ ਇੱਕ ਓਫੀਸ਼ੀਅਲ ਲੈਂਗੁਏਜ ਹੁੰਦੀ ਹੈ, ਸਰਕਾਰੀ ਭਾਸ਼ਾ, ਉਹਦੇ ਤੌਰ 'ਤੇ ਹੋਣੀ ਚਾਹੀਦੀ ਹੈ, ਇਹ ਇੱਥੇ ਲਾਗੂ ਹੋਣੀ ਚਾਹੀਦੀ ਹੈ, ਇਹ ਮੈਂ ਕਹਿ ਚੁੱਕਿਆ ਹੋਇਆ ਹਾਂ। ਸਰ, ਪੰਜਾਬ ਯੂਨੀਵਰਸਿਟੀ ਦੇ ਲਈ ਵੀ ਤੁਸੀਂ ਸੈਨੇਟ ਦੇ ਮੈਂਬਰ ਹੋ, ਉਸ ਨੂੰ ਲੈ ਕੇ ਤੁਸੀਂ ਕੋਈ ਕਦਮ ਉਠਾਓ? ਪੰਜਾਬ ਯੂਨੀਵਰਸਿਟੀ ਨੂੰ ਬਿਲਕੁਲ ਭੁੱਖਾ ਮਾਰ ਦਿੱਤਾ ਇਸ ਸਰਕਾਰ ਨੇ। ਹਰ ਸਾਲ ਜਿਹਨੇ ਪੈਸੇ ਦਾ ਸਾਡਾ ਐਲੋਕੇਸ਼ਨ ਹੁੰਦਾ ਉਹ ਘਟਾਈ ਜਾਂਦੇ ਨੇ। ਸਿਰਫ 6% ਇਹਨਾਂ ਨੇ ਵੱਧ ਰੱਖਤਾ, ਜਿਹੜਾ ਕਿ ਇੱਕ ਫੀਸਦੀ ਹੁੰਦਾ ਹੈ ਕਿ ਜਿਹਨਾਂ ਟੋਟਲ ਸਾਡਾ GDP ਹੈ ਜਾਂ ਟੋਟਲ ਕੇਂਦਰ ਸਰਕਾਰ ਦਾ ਜਿਹੜਾ ਖਰਚਾ ਹੈ ਉਹਦਾ ਕਿੰਨਾ ਹਿੱਸਾ ਇੱਥੇ ਮਿਲਦਾ ਹੈ, ਉਹ ਇੱਥੇ ਘੱਟ ਹੀ ਘੱਟ ਜਾ ਰਿਹਾ। ਇਹ ਹਾਲਤ ਇਹਨਾਂ ਨੇ ਸਿੱਖਿਆ ਦੀ ਵੈਸੇ ਕਰ ਦਿੱਤੀ ਹੈ, ਸਿਹਤ ਵਾਲੇ ਸੇਵਾਵਾਂ ਦੀ ਕਰ ਦਿੱਤੀ ਹੈ, ਯੂਨੀਵਰਸਿਟੀ ਪੰਜਾਬ ਵਾਲੀ ਦਾ ਖਾਸ ਤੌਰ 'ਤੇ ਹਾਲ ਕਰ ਦਿੱਤਾ ਹੈ। ਉਹ ਮੇਰੇ ਲਈ ਉਹ ਵੀ ਉਹ ਮੁੱਦਿਆਂ 'ਚ ਹੈ, ਪਹਿਲਾਂ ਵੀ ਫੰਡਸ ਲੈਂਦੇ ਰਹੇ ਹਾਂ, ਅਗਾਂਹ ਨੂੰ ਫੰਡ ਹੋਰ ਲਵਾਂਗੇ। ਮੈਂ ਸਾਇੰਸ ਐਂਡ ਟੈਕਨੋਲੋਜੀ 'ਚ ਉਹਦੇ ਵਾਸਤੇ ਪੈਸੇ ਲਿਆਉਂਦੇ ਸਨ, ਮੈਂ ਵਾਟਰ ਰਿਸੋਰਸਿਸ ਮਿਨਿਸਟਰੀ ਤੋਂ ਪੈਸੇ ਦਿਲਵਾਏ ਸਨ, ਇੱਕ ਸਪੈਸ਼ਲ ਗ੍ਰਾਂਟ 50 ਕਰੋੜ ਦਾ ਹੋ ਗਿਆ ਸੀ, ਹੁਣ ਇਸ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਸਨ ਚੰਡੀਗੜ੍ਹ ਤੋਂ ਕਾਂਗਰਸ ਦੇ ਉਮੀਦਵਾਰ ਪਵਨ ਕੁਮਾਰ ਬਾਂਸਲ। ਉਹਨਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਵਿੱਚ ਵਿਕਾਸ ਕਾਰਜਾਂ ਦੇ ਵਿੱਚ ਕੋਈ ਕਮੀ ਨਹੀਂ ਆਣਤੀ ਜਾਵੇਗੀ ਅਤੇ ਚੰਡੀਗੜ੍ਹ ਵਿੱਚ ਪੰਜਾਬੀ ਨੂੰ ਬਣਦਾ ਮਾਣ ਸਤਿਕਾਰ ਦਿਵਾਉਣ ਲਈ ਪੂਰੇ ਉਪਰਾਲੇ ਕੀਤੇ ਜਾਣਗੇ। ਚੰਡੀਗੜ੍ਹ ਤੋਂ ਕੈਮਰਾਮੈਨ ਸੁਰਿੰਦਰ ਸਿੰਘ ਦੇ ਨਾਲ ਮਨਜੋਤ ਸਿੰਘ, ਅਜੀਤ ਵੈੱਬ TV।